ਦੇ ਦਿਨ ਦਾ ਇਤਿਹਾਸ ਕੀ ਕਹਿੰਦਾ ਅੱਜ ਜੂਨ ਮਹੀਨੇ ਦੀ 1 ਤਾਰੀਖ ਹੈ ਔਰ ਸਾਨੂੰ ਇਹ ਪਤਾ ਲੱਗਦਾ ਕਿ ਲੰਘੇ ਸਾਲ ਦੇ ਵਿੱਚ ਯਾਨੀ ਕਿ ਪਿਛਲੇ ਸਾਲ ਦੀ ਜੇ ਅਸੀਂ ਗੱਲ ਕਰੀਏ ਸਾਲ 2022 ਦੀ ਤਾਂ ਅੱਜ ਹੀ ਦੇ ਦਿਨ ਚੈੱਕ ਗਣਰਾਜ ਰੋਸ਼ਨੀ ਪ੍ਰਦੂਸ਼ਣ 'ਤੇ ਕਾਨੂੰਨ ਬਣਾਉਣ ਵਾਲਾ ਪਹਿਲਾ ਦੇਸ਼ ਬਣਿਆ ਸੀਗਾ ਇਹਦੇ ਨਾਲ ਇਹ ਹੋਇਆ ਸੀਗਾ ਕਿ ਸੜਕਾਂ 'ਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਚਮਕ ਦਮਕ ਘੱਟ ਕਰ ਦਿੱਤੀ ਗਈ ਸੀ ਅਤੇ ਚੈੱਕ ਪੁਲਾੜ ਮਾਹਿਰਾਂ ਨੇ ਇਸ ਕਾਨੂੰਨ ਦੀ ਪੈਰਵੀ ਵੀ ਕੀਤੀ ਸੀਗੀ ਸੋ ਰੋਸ਼ਨੀ ਪ੍ਰਦੂਸ਼ਣ ਦੇ ਉੱਤੇ ਪਾਬੰਦੀ ਲਾਉਣ ਵਾਲਾ ਪਹਿਲਾ ਦੇਸ਼ ਚੈੱਕ ਬਣ ਗਿਆ ਸੀਗਾ ਅਤੇ ਦੂਸਰੇ ਹੀ ਪਾਸੇ ਇਹ ਵੀ ਗੱਲ ਕਰੀਏ ਸਾਲ 1880 ਦੀ ਜਦੋਂ 1 ਜੂਨ ਦੇ ਦਿਨ ਹੀ ਪਹਿਲੀ ਵਾਰੀ ਅਮੈਰੀਕਾ ਦੇ ਵਿੱਚ ਪੈਸੇ ਦੇ ਕੇ ਕਾਲ ਕਰਨ ਦੇ ਲਈ ਟੈਲੀਫੋਨ ਬੂਥ ਖੋਲ੍ਹਿਆ ਗਿਆ ਸੀਗਾ ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਟੈਲੀਫੋਨ ਬੂਥ ਤੋਂ ਵੀ ਹੋ ਸਕਦਾ ਕਿ ਸਾਡੇ ਸਰੋਤਿਆਂ ਨੇ ਕਦੇ ਕਾਲ ਕੀਤੀ ਹੋਵੇ ਅਤੇ ਉਹ ਵੀ ਸਮਾਂ ਉਹਨਾਂ ਨੇ ਵੇਖਿਆ ਹੋਵੇ ਕਨੈਕਟੀਕਟ ਟੈਲੀਫੋਨ ਕੰਪਨੀ ਨੇ ਇਸ ਦੀ ਸ਼ੁਰੂਆਤ ਕੀਤੀ ਸੀਗੀ ਔਰ ਪੈਸੇ ਲੈਣ ਦੇ ਲਈ ਸਹਾਇਕ ਨੂੰ ਨਿਯੁਕਤ ਕੀਤਾ ਗਿਆ ਸੀਗਾ ਅਤੇ ਕੁਝ ਹੀ ਸਮੇਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਫਿਰ ਇਹ ਜਿਹੜੀ ਸੇਵਾ ਹੈ ਉਹ ਸ਼ੁਰੂ ਹੋ ਗਈ ਸੀ ਔਰ ਬਾਲੀਵੁੱਡ 'ਤੇ ਜਦੋਂ ਅਸੀਂ ਝਾਤ ਪਾਉਂਦੇ ਹਾਂ ਤਾਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਬਹੁਤ ਇੱਕ ਫੇਮਸ ਅਦਾਕਾਰਾ ਹੋਏ ਨੇ ਨਰਗਿਸ ਦੱਤ ਜਿਨ੍ਹਾਂ ਦਾ ਜਨਮ 1929 'ਚ ਅੱਜ ਹੀ ਦੇ ਦਿਨ ਕਲਕੱਤਾ ਜੋ ਜਿਹਨੂੰ ਆਪਾਂ ਹੁਣ ਕੋਲਕਾਤਾ ਵੀ ਕਹਿ ਲੈਂਦੇ ਹਾਂ ਉੱਥੇ ਇਹਨਾਂ ਦਾ ਜਨਮ ਹੁੰਦਾ ਹੈ ਸਾਲ 1935 ਦੇ ਵਿੱਚ ਫਿਲਮ ਤਲਾਸ਼ੀ ਹੱਕ ਦੇ ਵਿੱਚ ਉਹਨਾਂ ਨੇ ਬਾਲ ਅਦਾਕਾਰ ਦੇ ਵਜੋਂ ਕੰਮ ਕੀਤਾ ਸੀਗਾ ਅਤੇ ਫਿਲਮੀ ਕਰੀਅਰ ਦੀ ਸ਼ੁਰੂਆਤ ਉਹਨਾਂ ਨੇ 1942 ਦੇ ਵਿੱਚ ਫਿਲਮ ਤਮੰਨਾ ਦੇ ਨਾਲ ਕਰ ਲਿੱਤੀ ਸੀ 1943 ਦੇ ਵਿੱਚ ਤਕਦੀਰ ਦੇ ਵਿੱਚ ਪਹਿਲੀ ਵਾਰੀ ਉਹਨਾਂ ਨੂੰ ਮੇਨ ਲੀਡ ਰੋਲ ਮਿਲਿਆ ਸੀਗਾ ਔਰ 1957 ਦੇ ਵਿੱਚ ਫਿਲਮ ਮਦਰ ਇੰਡੀਆ ਨੇ ਤਾਂ ਉਹਨਾਂ ਨੂੰ ਅਮਰ ਬਣਾ ਦਿੱਤਾ ਸੀਗਾ ਤੁਸੀਂ ਦੇਖੀਏ ਮਦਰ ਇੰਡੀਆ ਫਿਲਮ ਨਹੀਂ ਦੇਖੀ ਤਾਂ ਜ਼ਰੂਰ ਦੇਖਿਆ ਜਾਏ ਅਵਾਰਾ ਅੰਦਾਜ਼ ਆਗ ਸ਼੍ਰੀ 420 ਰਾਤ ਔਰ ਦਿਨ ਬਰਸਾਤ ਵਰਗੀਆਂ ਕਈ ਫਿਲਮਾਂ ਫਿਰ ਉਹਨਾਂ ਨੇ ਕੀਤੀਆਂ 1958 ਦੇ ਵਿੱਚ ਨਰਗਿਸ ਪਦਮ ਸ਼੍ਰੀ ਸਨਮਾਨ ਪ੍ਰਾਪਤ ਕਰਨ ਵਾਲੀ ਪਹਿਲੀ ਉਹ ਅਦਾਕਾਰਾ ਵੀ ਬਣੀ ਸੀ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਅਕਸਰ ਨਾ ਸਮੇਂ ਸਮੇਂ ਦੇ ਉੱਤੇ ਅਸੀਂ ਤੁਹਾਨੂੰ ਵੀ ਦੱਸਦੇ ਰਹਿੰਦੇ ਹਾਂ ਜਿੱਥੇ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਕੀ ਕੁਝ ਵਾਪਰਿਆ ਅਤੇ ਬਹੁਤ ਸਾਰੇ ਇੱਦਾਂ ਦੇ ਦਰਦ ਨੇ ਇਤਿਹਾਸ ਦੀ ਮਿੱਟੀ ਦੇ ਵਿੱਚ ਹੀ ਰੁਲ ਜਾਂਦੇ ਨੇ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਅੱਜ 1 ਜੂਨ ਆ ਅਤੇ ਉਹ ਤਬਦੀਲੀ ਉਹ ਮੋੜ ਜੋ 84 ਤੋਂ ਬਾਅਦ ਸਿੱਖ ਕੌਮ ਦੇ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ ਉਸਦੀ ਅੱਜ ਆਪਾਂ 39ਵੀਂ ਵਰ੍ਹੇਗੰਢ ਬਣਾ ਰਹੇ ਹਾਂ ਸਿੱਖ ਇਤਿਹਾਸ ਦੇ ਵਿੱਚ ਵਾਪਰੇ ਦੋ ਮਹਾਂਕਾਣਾ ਜਿਨ੍ਹਾਂ ਨੂੰ ਵੱਡਾ ਅਤੇ ਛੋਟਾ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਉਸਦੇ ਵਾਂਗ ਹੀ ਜੂਨ 84 ਦਾ ਹਮਲਾ ਸਿੱਖਾਂ ਦੇ ਲਈ ਇੱਕ ਬਹੁਤ ਵੱਡਾ ਦੁਖਾਂਤ ਸੀ ਜਿਸ ਨੂੰ ਸਿੱਖ ਇਤਿਹਾਸ ਦੇ ਵਿੱਚ ਤੀਜੇ ਘੱਲੂਘਾਰੇ ਦੇ ਵਜੋਂ ਵੀ ਯਾਦ ਕੀਤਾ ਜਾਂਦਾ ਤਾਂ ਦੱਸਦੇ ਹਾਂ ਕਿ ਅੱਜ ਦੇ ਇਸ ਦਿਨ ਦੇ ਵਿੱਚ ਕੀ ਹੋਇਆ 1 ਜੂਨ 1984 ਨੂੰ ਤਾਂ ਇਹਦੇ ਬਾਰੇ ਇਕਬਾਲ ਜੀ ਲਿਖਦੇ ਨੇ ਕਿ ਹਿੰਦੁਸਤਾਨ ਦੀ ਹੰਕਾਰੀ ਹੋਈ ਰਹਿਨੁਮਾ ਇੰਦਰਾ ਗਾਂਧੀ ਦੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਜਦੋਂ ਫੌਜਾਂ ਚੜ੍ਹ ਆਈਆਂ ਤਾਂ ਦਰਬਾਰ ਸਾਹਿਬ ਦੀ ਆਣ ਅਜ਼ਮਤ ਦੇ ਲਈ ਮੋਰਚੇ ਬਣਾ ਕੇ ਬੈਠੇ ਗੁਰੂ ਦੇ ਲਾਡਲਿਆਂ ਦੀ ਤਾਕਤ ਦੇ ਉੱਤੇ ਮੋਰਚੇ ਟੋਣ ਦੇ ਲਈ 1 ਜੂਨ 1984 ਨੂੰ ਬਿਨਾਂ ਕਿਸੇ ਐਲਾਨ ਦੇ ਦੁਪਹਿਰ 12:40 ਤੋਂ ਸ਼ਾਮ 8:15 ਤੱਕ ਗੋਲੀਬਾਰੀ ਕੀਤੀ ਗਈ ਔਰ ਇਹਨਾਂ ਗੋਲੀਆਂ ਚਲਾਉਣ ਵਾਲਿਆਂ ਦੇ ਵਿੱਚ BSF ਕੇਂਦਰੀ ਰਿਜ਼ਰਵ ਪੁਲਿਸ ਫੋਰਸ ਅਤੇ ਇੰਡੋ ਤਿੱਬਤਨ ਬਾਰਡਰ ਪੁਲਿਸ ਮੋਰੀ ਸੀ ਸਰਕਾਰੀ ਹੁਕਮਾਂ ਅਤੇ ਦਰਬਾਰ ਸਾਹਿਬ ਦੇ ਉੱਤੇ ਹੋਈ ਇਹ ਗੋਲੀਬਾਰੀ ਦੇ ਵਿੱਚ ਖਾੜਕੂ ਜਥੇਬੰਦੀ ਬੱਬਰ ਖਾਲਸਾ ਦੇ ਭਾਈ ਮਹਿੰਗਾ ਸਿੰਘ ਬੱਬਰ ਸਮੇਤ ਕੋਈ 8 ਸਿੱਖ ਸ਼ਰਧਾਲੂ ਜੋ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਸਨ ਸ਼ਹੀਦ ਹੋਏ ਸੀ ਕਈਆਂ ਨੇ 11 ਦੇ ਸ਼ਹੀਦ ਹੋਣ ਦੀ ਵੀ ਗੱਲ ਕੀਤੀ ਹੈ ਕੋਈ 25 ਦੇ ਕਰੀਬ ਸਿੱਖ ਯਾਤਰੂ ਫੱਟੜ ਵੀ ਹੋਏ ਸੀਗੇ 1 ਜੂਨ ਨੂੰ ਹਿੰਦ ਸਰਕਾਰ ਦੇ ਹੁਕਮ ਦੇ ਉੱਤੇ ਚੱਲੀ ਗੋਲੀ ਦੇ ਕਾਰਨ ਕਰੀਬਨ 36 ਨਿਸ਼ਾਨ ਦਰਬਾਰ ਸਾਹਿਬ 'ਤੇ ਰਾਤ ਨੂੰ ਸਿੱਖ ਸੰਗਤ ਨੇ ਦੇਖੇ ਤਾਂ ਉਹਨਾਂ ਦੇ ਹਿਰਦੇ ਵਲੂੰਦਰੇ ਗਏ ਰਾਤ 9 ਵਜੇ ਤੋਂ 32 ਘੰਟੇ ਦੇ ਕਰਫਿਊ ਦਾ ਐਲਾਨ ਹੋ ਗਿਆ ਅਤੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀਆਂ ਨੇ ਇਸ ਨੂੰ ਦੁਸ਼ਟਾਂ ਦੇ ਵੱਲੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਿਹਾ ਸੀ ਲੌਂਗੋਵਾਲ ਨੇ ਗਿਆਨੀ ਜੈਲ ਸਿੰਘ ਦੇ ਨਾਲ ਗੱਲ ਕਰਨ ਦੀ ਵਿਅਰਥ ਕੋਸ਼ਿਸ਼ ਕੀਤੀ ਉਸ ਨੂੰ ਹਰ ਵਾਰ ਟਾਲਿਆ ਗਿਆ ਦਿੱਲੀ ਦੇ ਵਿੱਚ ਸਾਕਾ ਨੀਲਾ ਤਾਰਾ ਦੀ ਸਾਰੀ ਕਾਰਵਾਈ ਦੀ ਨਿਗਰਾਨੀ ਇੰਦਰਾ ਗਾਂਧੀ ਰਾਜੀਵ ਗਾਂਧੀ ਅਰੁਣ ਨਹਿਰੂ ਅਰੁਣ ਸਿੰਘ ਆਦਿ ਕਰ ਰਹੇ ਸਨ ਅਤੇ ਸਿੱਖ ਕੌਮ 'ਤੇ ਹੋ ਰਹੇ
हिंद सरकार दे इस हमले दे विच रूस ते इंग्लैंड भी इंदिरा गांधी नूं सहयोग दे रहे सन। सर इकबाल लिखते ने कि मुद्दते गुजरी है रंज गम सहते हुए, मुद्दते गुजरी है रंज गम सहते हुए, शर्म सी आती है इस वतन को वतन कहते हुए।